Hello everyone, in this video we will continue with chapter number 4 of class 6th science ਜਿੱਦਾਂ ਕਿ ਆਪਾਂ ਟ੍ਰਾਂਸਪੇਰੈਂਸੀ ਤੱਕ ਉੱਪਰ ਤੱਕ ਕਰ ਚੁੱਕੇ ਸੀ we will start with the transparency topic. You might have played the game of hide and seek. Think of some places where would you like to hide so that you are not seen by others. ਆਪਾਂ hide and seek ਜਦੋਂ ਖੇਡਦੇ ਹੁੰਦੇ ਆ ਤੇ ਆਪਾਂ ਇਦਾਂ ਦੀ ਜਗ੍ਹਾ ਚੂਜ਼ ਕਰੀ ਦੀ ਹੈ ਜਿੱਥੇ ਆਪਾਂ ਨੂੰ ਕੋਈ ਲੱਭ ਨਾ ਸਕੇ, ਠੀਕ ਹੈ, ਕੋਈ ਆਪਾਂ ਨੂੰ ਦੇਖ ਨਾ ਸਕੇ. Why did you choose those places? Of course ਕਿ ਆਪਾਂ ਨੂੰ ਕੋਈ ਦੇਖ ਹੀ ਨਾ ਸਕੇ ਉੱਥੇ. Would you have tried to ਹਾਈਡ ਬਿਹਾਈਂਡ ਅ ਗਲਾਸ ਵਿੰਡੋ? ਕੀ ਆਪਾਂ ਕਦੀ ਗਲਾਸ ਦੀ ਵਿੰਡੋ ਪਿੱਛੇ ਲੁਕਦੇ ਹਾਂ? ਆਫ ਕੋਰਸ ਨਾਟ. ਉੱਥੇ ਆਪਾਂ ਨੂੰ ਸਾਰੇ ਹੀ ਦੇਖ ਸਕਣਗੇ. ਓਬਵੀਅਸਲੀ ਨਾਟ, ਐਜ਼ ਯੂਰ ਫਰੈਂਡਸ ਕੈਨ ਸੀ ਥਰੂ ਦੈਟ ਐਂਡ ਸਪੌਟ ਯੂ. ਕੈਨ ਯੂ ਸੀ ਥਰੂ ਆਲ ਦਾ ਮਟੀਰੀਅਲਸ? ਆਫ ਕੋਰਸ ਨਾਟ. ਆਪਾਂ ਹਰੇਕ ਮਟੀਰੀਅਲ ਦੇ ਵਿੱਚੋਂ ਨਹੀਂ ਦੇਖ ਸਕਦੇ. ਦੋਸ ਸਬਸਟੈਂਸਿਸ ਔਰ ਮਟੀਰੀਅਲਸ ਥਰੂ ਵਿਚ ਥਿੰਗਸ ਕੈਨ ਬੀ ਸੀਨ ਆਰ ਕਾਲ ਦੀ ਟਰਾਂਸਪੇਰੈਂਟ. ਜਿਹੜੀਆਂ ਵੀ ਥਿੰਗਸ ਦੇ ਵਿੱਚੋਂ ਆਪਾਂ ਈਜ਼ੀਲੀ ਦੇਖ ਸਕਦੇ ਉਹਨਾਂ ਨੂੰ ਆਪਾਂ ਟਰਾਂਸਪੇਰੈਂਟ ਕਹਿੰਦੇ ਆ. glass, water, air and some plastic are the example of transparent materials. ठीक है, glass, water, air and some plastic बारे गल करते कि transparent materials होंगे अपने को. Shopkeeper usually prefer to keep biscuits, sweets and other eatables in transparent containers of glass or plastic so that buyers can easily see these items. ठीक है, ਜਿਹੜੇ ਆਪਣੇ ਕੋਲ ਸ਼ੌਪਕੀਪਰਸ ਹੁੰਦੇ, ਦੁਕਾਨਦਾਰ ਹੁੰਦੇ, ਉਹ ਹਮੇਸ਼ਾ ਟਰਾਂਸਪੇਰੈਂਟ ਥਿੰਗਸ ਦੇ ਵਿੱਚ ਹੀ ਆਪਣੇ ਈਟੇਬਲਸ ਜਾਂ ਹੋਰ ਆਬਜੈਕਟਸ ਨੂੰ ਰੱਖਦੇ ਜਿਹੜੇ ਉਹ ਸੈਲ ਕਰਦੇ ਪਏ ਆ, ਸੋ ਦੈਟ ਕਿ ਬਾਇਰਸ ਜਿਹੜੇ ਉਹਨੂੰ ਈਜ਼ੀਲੀ ਦੇਖ ਸਕਣ. ਔਨ ਦੀ ਅਦਰ ਹੈਂਡ ਦੇਅਰ ਆਰ ਸਮ ਮਟੀਰੀਅਲਸ ਥਰੂ ਵਿਚ ਵੀ ਆਰ ਨਾਟ ਏਬਲ ਟੂ ਸੀ. ਥੀਜ਼ ਮਟੀਰੀਅਲਸ ਆਰ ਕਾਲਡ ਐਜ਼ ਓਪੇਕ. ਠੀਕ ਹੈ, ਜਿਹੜੇ ਇੱਦਾਂ ਦੇ ਮਟੀਰੀਅਲਸ ਵੀ ਹੈ ਜਿਨ੍ਹਾਂ ਦੇ ਵਿੱਚੋਂ ਬਿਲਕੁਲ ਵੀ ਨਹੀਂ ਦੇਖ ਸਕਦੇ. ਠੀਕ ਹੈ, ਕੋਈ ਵੀ ਮੈਟਲ ਦੀ ਸ਼ੀਟ ਲੈ ਲਓ, ਵੁੱਡ ਲੈ ਲਓ, ਠੀਕ ਹੈ, ਲੱਕੜ ਦੇ ਵਿੱਚੋਂ ਆਪਾਂ ਬਿਲਕੁਲ ਨਹੀਂ ਦੇਖ ਸਕਦੇ. ਇਹ ਓਪੇਕ ਹੁੰਦੀ ਹੈ ਆਪਣੇ ਕੋਲ. ਯੂ ਕੈਨੋਟ ਟੈਲ ਵਟ ਇਜ਼ ਕੈਪਟ ਇਨ ਅ ਕਲੋਜ਼ ਵੁਡਨ ਬਾਕਸ, ਅ ਕਾਰਡਬੋਰਡ ਔਰ ਅ ਮੈਟਲ ਕੰਟੇਨਰ. wood, cardboard and metals are the example of opaque material. Definition आ सकती है, what is a transparent material, what is a opaque material. Do we find that we can group all the materials and objects without any confusion as as either opaque or ਟਰਾਂਸਪੇਰੈਂਟ? ਆਫ ਕੋਰਸ ਨਾਟ. ਇੱਕ ਆਪਣੇ ਤੋਂ ਥਰਡ ਫਾਰਮ ਵੀ ਹੁੰਦੀ ਹੈ ਜਿਹਦੇ ਵਿੱਚ ਆਪਾਂ ਦੇਖ ਤੇ ਸਕਦੇ ਹਾਂ ਬਟ ਆਪਾਂ ਕਲੀਅਰਲੀ ਨਹੀਂ ਦੇਖ ਸਕਦੇ. ਠੀਕ ਹੈ, ਜਿੱਦਾਂ ਆਪਣੇ ਲੈਫਟ ਹੈਂਡ ਸਾਈਡ ਦੇ ਵਿੱਚ ਇਮੇਜ ਬਣੀ ਹੋਈ ਆ, ਇੱਕ ਦੇ ਵਿੱਚ ਬਿਲਕੁਲ ਨਹੀਂ ਦੇਖ ਸਕਦੇ, ਇਹਦੇ ਵਿੱਚ ਬਿਲਕੁਲ ਸਾਰਾ ਕੁਝ ਦੇਖ ਸਕਦੇ, ਇੱਕ ਦੇ ਵਿੱਚ ਦੇਖ ਤੇ ਸਕਦੇ ਬਟ ਕਲੀਅਰ ਨਹੀਂ ਹੁੰਦਾ ਆਪਣਾ. ਠੀਕ ਹੈ, ਹੁਣ ਐਕਟੀਵਿਟੀ ਨੰਬਰ 6, ਟੇਕ ਅ ਸ਼ੀਟ ਆਫ ਪੇਪਰ ਐਂਡ ਲੁੱਕ ਥਰੂ ਇਟ ਟੁਵਰਡਸ ਦ ਲਾਈਟ ਬਲਬ. ਠੀਕ ਹੈ, ਸ਼ੀਟ ਆਫ ਪੇਪਰ ਲੈਣੀ, ਉਹਨੂੰ ਲਾਈਟ ਦੇ ਵਿੱਚ ਦੇਖਣਾ. ਮੇਕ ਅ ਨੋਟ ਆਫ ਯੋਰ ਆਬਜ਼ਰਵੇਸ਼ਨ, ਪੁੱਟ 2 to 3 ਡ੍ਰੌਪਸ ਆਫ ਸਮ ਆਇਲ ਐਂਡ ਸਪਰੈਡ ਔਨ ਇਟ ਸ਼ੀਟ ਆਫ ਪੇਪਰ. ਠੀਕ ਹੈ, 2 ਤੋਂ 3 ਡ੍ਰੌਪਸ ਆਇਲ ਦੀਆਂ ਲੈਣੀਆਂ, ਉਹਦੇ ਉੱਪਰ ਡ੍ਰੌਪ ਕਰ ਦੇਣੀਆਂ, ਬਾਅਦ ਵਿੱਚ ਲਾਈਟ ਨੂੰ ਦੁਬਾਰਾ ਦੇਖਣਾ ਆਪਾਂ. ਠੀਕ ਹੈ, look again towards the light bulb through the portion of the paper on which the oil has been spread. ਹੁਣ ਦੁਬਾਰਾ ਆਪਾਂ ਉਹਦੇ ਦੇਖਣਾ, ਬਲਬ ਨੂੰ ਦੇਖਣਾ ਜਿੱਦਾਂ ਮੈਂ ਕਹਿਣਾ ਪਿਆ ਸੀ. do you find the bulb is more clearly visible than before? ਥੋੜਾ ਜਿਹਾ ਫਰਕ ਪਊਗਾ, ਜ਼ਿਆਦਾ ਨਹੀਂ. but can you see clearly through the oil paper? of course not. ਆਪਾਂ clearly ਨਹੀਂ ਦੇਖ ਸਕਦੇ ਬਟ ਇੰਨਾ ਕਿ ਥੋੜਾ ਜਿਹਾ ਦੇਖ ਸਕਦੇ ਹਾਂ ਆਪਾਂ ਨੂੰ. ਠੀਕ ਹੈ, is everything on the other side, is it visible? perhaps not. ਠੀਕ ਹੈ, ਚੰਗੀ ਤਰ੍ਹਾਂ ਕੋਈ ਵੀ ਚੀਜ਼ ਉੱਧਰ ਕਲੀਅਰ ਨਹੀਂ ਹੋਊਗੀ ਬਟ ਇੰਨਾ ਹੈ ਕਿ ਆਪਾਂ ਨੂੰ ਦਿਖਦਾ ਹੋਊਗਾ ਉੱਧਰ. ਠੀਕ ਹੈ, the materials through which objects can be seen but not clearly are known as translucent. ਹੁਣ ਜਿਹੜੇ ਆਬਜੈਕਟਸ ਦੇ ਵਿੱਚ ਆਪਾਂ ਦੇਖ ਤੇ ਸਕਦੇ ਹਾਂ ਬਟ ਆਪਾਂ ਕਲੀਅਰਲੀ ਨਹੀਂ ਦੇਖ ਸਕਦੇ. ਓਕੇ, ਇੱਦਾਂ ਦੇ ਆਬਜੈਕਟਸ ਜਿਨ੍ਹਾਂ ਦੇ ਵਿੱਚ ਆਪਾਂ ਦੇਖ ਤੇ ਸਕਦੇ ਬਟ ਕਲੀਅਰਲੀ ਨਹੀਂ ਦੇਖ ਸਕਦੇ, ਉਹਨਾਂ ਨੂੰ ਆਪਾਂ ਟਰਾਂਸਲੂਸੈਂਟ ਕਹੀਦਾ ਆ. ਠੀਕ ਹੈ, ਰਿਮੈਂਬਰ ਦਾ ਆਇਲੀ ਪੈਚਿਸ ਔਨ ਦੀ ਪੇਪਰ ਵਿਚ ਵੀ ਟੈਸਟਡ ਔਨ ਦੀ ਫੂਡ ਆਈਟਮ ਫॉर ਦੀ ਪ੍ਰੈਜ਼ੈਂਸ ਆਫ ਫੈਟਸ. ਠੀਕ ਹੈ, ਇੱਦਾਂ ਦੇ ਆਪਾਂ ਪਿੱਛੇ ਵੀ ਇੱਕ ਐਕਟੀਵਿਟੀ ਕਰਕੇ ਆਏ ਸੀ ਕਿ ਪੇਪਰ ਸੀ, ਪੇਪਰ ਦੇ ਉੱਪਰ ਆਪਾਂ ਜਦੋਂ ਉਹਨੂੰ ਫੈਟਸ ਨੂੰ ਪ੍ਰੈਜ਼ੈਂਸ ਦੇਖੀ ਸੀ ਉਹਦੇ ਉੱਪਰ ਵੀ ਫੈਟਸ ਦੇ ਵਿੱਚ ਆਇਲ ਆ ਗਿਆ ਸੀ, ਉਹ ਵੀ ਆਪਣੇ ਕੋਲ ਟਰਾਂਸਲੂਸੈਂਟ ਹੈ. ਠੀਕ ਹੈ, ਕੈਨ ਯੂ ਥਿੰਕ ਆਫ ਸਮ ਮੋਰ ਐਗਜ਼ਾਮਪਲਸ ਆਫ ਦੀ ਟਰਾਂਸਲੂਸੈਂਟ ਮਟੀਰੀਅਲਸ? ਆਫ ਕੋਰਸ ਹੋਰ ਵੀ ਕਈ ਸਾਰੇ ਟਰਾਂਸਲੂਸੈਂਟ ਮਟੀਰੀਅਲਸ ਹੈ, ਜਿੱਦਾਂ ਦੇਖੋ ਥੱਲੇ ਐਗਜ਼ਾਮਪਲ ਦਿੱਤੀ ਹੋਈ ਨੇ ਆਪਣੇ ਹੱਥ ਦੇ ਥੱਲੇ ਆਪਾਂ ਟਾਰਚ ਰੱਖ ਲੈਣੀ, ਟਾਰਚ ਨੂੰ ਬਾਅਦ 'ਚ ਗਲੋ ਕਰ ਦੇਣਾ ਤੇ ਬਾਅਦ ਵਿੱਚ ਆਪਣੇ ਹੱਥ ਦੇ ਉੱਪਰ ਇੱਦਾਂ ਦਾ ਕੋਈ ਇਮੇਜ ਬਣਨੀ ਹੈ. ਠੀਕ ਹੈ, ਇੱਥੋਂ ਆਪਾਂ ਦੇਖ ਸਕਦੇ ਹਾਂ ਆਪਣੀ ਜਿਹੜੀ ਆਪਣਾ ਹੈਂਡ ਹੁੰਦਾ ਹੈ ਟਰਾਂਸਲੂਸੈਂਟ ਹੁੰਦਾ ਹੈ. ਠੀਕ ਹੈ, we can therefore group materials as opaque, transparent and translucent. Paheli suggests covering the glass of the torch with your palm at a dark. Switch on the torch and observe other side of the palm. She wants to know whether a palm of your hand is an opaque, transparent or a translucent. Of course it is a translucent. We learned that materials differ in their appearance, the way they mix in water or other liquids. They may
फ्लूट और सिंक इन वाटर मे बी ट्रांसपेरेंट। ਹੁਣ ਆਪਾਂ ਸਾਰਾ ਕੁਛ ਉਹਨਾਂ ਬਾਰੇ ਪੜ੍ਹ ਕੇ ਆਏ ਆ, ਔਰ ਮਟੀਰੀਅਲਸ ਬਾਰੇ ਕਿ ਉਹ ਦਿਖਣ ਦੇ ਵਿੱਚ ਕਿੱਦਾਂ ਦੇ ਹੁੰਦੇ, ਕਿ ਉਹ ਪਾਣੀ ਦੇ ਵਿੱਚ ਘੁਲ ਸਕਦੇ ਕਿ ਨਹੀਂ ਘੁਲ ਸਕਦੇ, ਔਰ ਪਾਣੀ ਦੇ ਉੱਪਰ ਤੈਰ ਸਕਦੇ ਕਿ ਨਹੀਂ ਤੈਰ ਸਕਦੇ। ਬਾਅਦ ਵਿੱਚ ਆਪਾਂ ਇਹ ਵੀ ਦੇਖਿਆ ਕਿ ਟਰਾਂਸਪੇਰੈਂਟ ਹੈ, ਓਪੇਕ ਹੈ ਜਾਂ ਟਰਾਂਸਲੂਸੈਂਟ ਹੈ। ਮਟੀਰੀਅਲਸ ਕੈਨ ਬੀ ਗਰੁੱਪਡ ਔਨ ਦੀ ਬੇਸਿਸ ਆਫ ਸਿਮਿਲੈਰਿਟੀਜ਼ ਆਫ ਡਿਫਰੈਂਟ ਇਨ देयर ਪ੍ਰੋਪਰਟੀਜ਼। ਠੀਕ ਹੈ, ਆਪਾਂ ਸਿਮਿਲੈਰਿਟੀ ਜਾਂ ਡਿਫਰੈਂਟ ਪ੍ਰੋਪਰਟੀਜ਼ ਦੇ ਬਿਹਾਵ ਤੇ ਉਹਨਾਂ ਨੂੰ ਵੱਖਰਾ ਵੱਖਰਾ ਕਰ ਸਕਦੇ ਹਾਂ। ਵਾਈ ਡੂ ਵੀ ਨੀਡ ਟੂ ਗਰੁੱਪ ਮਟੀਰੀਅਲਸ। ਠੀਕ ਹੈ, ਹੁਣ ਕੀ ਲੋੜ ਹੈ ਕਿ ਆਪਾਂ ਨੂੰ ਮਟੀਰੀਅਲਸ ਨੂੰ ਗਰੁੱਪ ਦੀ ग्रुपिंग करनी पैंती पई। इन एवरी डे वी ऑफन ग्रुप मटीरियल्स फॉर योर कन्वीनियंस। ठीक है सॉरी, ਰੈਗੂਲਰ ਲਾਈਫ ਦੇ ਵਿੱਚ ਆਪਾਂ ਨਾਰਮਲੀ ਜਿਹੜੀ ਮਟੀਰੀਅਲਸ ਨੂੰ ਵੱਖਰਾ ਵੱਖਰਾ ਇਸ ਕਰਕੇ ਕਰ ਲਈਦਾ ਆ ਤਾਂ ਕਿ ਆਪਾਂ ਨੂੰ ਈਜ਼ੀਲੀ ਉਹਨਾਂ ਬਾਰੇ ਪਤਾ ਲੱਗ ਸਕੇ। ਐਟ ਹੋਮ ਵੀ ਯੂਜ਼ਲੀ ਸਟੋਰ ਥਿੰਗਸ ਇਨ ਸੱਚ ਅ ਮੈਨਰ ਦੈਟ ਦੇ ਸਿਮਿਲਰ ਆਬਜੈਕਟਸ ਆਰ ਪਲੇਸਡ ਟੂਗੈਦਰ। ਠੀਕ ਹੈ, ਹੁਣ ਇਹ ਤੇ ਨਹੀਂ ਹੈ ਕਿ ਕੱਪੜੇ ਆਪਾਂ ਕਿਤੇ ਰੱਖ ਦਿੱਤੇ, ਕੱਪੜੇ ਕਿਤੇ ਰੱਖ ਦਿੱਤੇ। ਆਪਾਂ ਇੱਕ ਪਰਟੀਕੂਲਰ ਜਗ੍ਹਾ ਬਣਾਈ ਹੋਈ ਹੈ ਜਿੱਥੇ ਆਪਾਂ ਕੱਪੜੇ ਸਟੋਰ ਕਰੀ ਦੀ, ਆਪਾਂ ਪਰਟੀਕੂਲਰ ਜਗ੍ਹਾ ਬਣਾਈ ਜਿੱਥੇ ਆਪਾਂ ਸ਼ੂਜ਼ ਸਟੋਰ ਕਰੀ ਦੇ, ਸੋ ਦੈਟ ਕਿ ਆਪਾਂ ਨੂੰ ਈਜ਼ੀਲੀ ਉਹ ਚੀਜ਼ ਫਾਈਂਡ ਆਊਟ ਹੋ ਜਾਵੇ। Such an arrangement helps us to locate them easily. Similarly, a grocer usually keeps all the type of biscuit at one corner of his shop, or soaps at while other grain and pulses stored at the some other place। ठीक है, ਉਹੀ ਗੱਲ ਕਰਦੇ ਪਏ ਕਿ ਅਗਰ ਨਾਰਮਲ ਸ਼ਾਪ ਤੇ ਵੀ ਜਾਈਏ ਉਹ ਬਿਸਕਿਟਸ ਨੂੰ ਸਾਈਡ ਤੇ ਰੱਖ ਦਿੰਦਾ, ਸੋਪਸ ਨੂੰ ਸਾਈਡ ਤੇ ਰੱਖ ਦਿੰਦਾ, ਪਲਸਿਸ ਨੂੰ ਗ੍ਰੀਨਸ ਨੂੰ ਸਾਈਡ ਤੇ ਰੱਖਦਾ, ਸੋ ਦੈਟ ਕਿ ਜਦੋਂ ਉਹਨੂੰ ਲੋੜ ਹੋਵੇ ਤੇ ਉਹਦੇ ਤੋਂ ਈਜ਼ੀਲੀ ਕੱਢ ਸਕੇ। there is an another reason why we find such grouping useful. Dividing materials in groups make it convenient to study their properties। ਵੱਖਰੇ ਵੱਖਰੇ ਕਰਨ ਤੇ ਆਪਾਂ ਉਹਨਾਂ ਦੀ properties ਨੂੰ ਵੀ ਵਧੀਆ ਤਰ੍ਹਾਂ ਜਾਣ ਸਕਦੇ ਹਾਂ। and also observe any pattern in these properties। we will study more about this in higher classes। ਠੀਕ ਹੈ, ਇਹਨਾਂ ਬਾਰੇ ਹੋਰ ਆਪਾਂ ਪੜਾਂਗੇ ਬਟ ਵੱਡੀਆਂ ਕਲਾਸਿਸ ਦੇ ਵਿੱਚ। and this completes your chapter। ਠੀਕ ਹੈ, ਬਾਕੀ ਆਪਾਂ ਨੈਕਸਟ ਟਾਈਮ ਕਰਾਂਗੇ ਨੈਕਸਟ ਚੈਪਟਰ। ਇਹਦੇ ਰਿਲੇਟਡ ਮੈਂ ਕੁਐਸਚਨਸ ਤੁਹਾਨੂੰ ਐਡ ਕਰ ਦੂੰਗਾ ਅਸਾਈਨਮੈਂਟ ਦੇ ਵਿੱਚ। ਓਕੇ, ਥੈਂਕ ਯੂ।